बिस्मिल्लाहिर्रहमानिर्रहीम अस्सलामुअलैकुम अल्लाहुम्मा सल्ली अला मुहम्मद व अला आलि मुहम्मद व बारिक वसल्लम। अल्लाह पाक से मेरी दुआ है आप लोग जहाँ कहीं भी हों सेहत और ईमान की अच्छी हालत में हों। आप सबको मैं अपनी वीडियो में खुशामदीद कहती हूँ। व्यूवर्स, ये एक फ़ैमिली मनाजरा है जिसमें एक टॉपिक पे गुफ्तगू हो रही है पंजाबी में। आप लोग जो पंजाबी समझने वाले हैं वो बहुत इंजॉय करेंगे इस मनाजरे को। इसमें ये रखा गया था कि आया जो हम लोगों ने परिंदे पाले हुए उनको कैद करना चाहिए या नहीं करना चाहिए। आप लोग क्या कहते हैं? आप लोग वीडियो को इंजॉय करें, उसके बाद देखते हैं कि क्या नतीजा निकला। नहीं तुसी अज जाके पिंजरे खोलने ने भला जे तो थोड़े परिंदे वापस आ गए 2.5 लाख रुपए ਦੇ परिंदे ਪਾਏ ਨੇ ਮੈਂ ਖੋਲ ਛੱਡ नहीं जे तो वापस आ गए तो समझा के थोड़े ना मोहब्बत करते ने। गुलाब दी मिट्टी रखी है हां एनी मेल इंसान ने स्कूल टाइम में ਉੱਥੇ ਜਾਣ ਦੀ ਨਹੀਂ ਕਰਦਾ है जो ਸਾਡੇ इंडिया में ਜਾਂਦੇ ਨੇ और में एफर्ट करने वाली दाने ਲੱਭਣ ਵਾਸਤੇ। ਹਾਂ ਅੰਦਰ ਉਹਨਾਂ ਨੂੰ ਸਭ ਕੁਝ ਮਿਲ ਜਾਂਦਾ ਨਹੀਂ ਨਾ ਜਾਂਦੇ ਫਿਰ ਉਹਨਾਂ ਨੂੰ ਸੁਣਨਾ ਨਹੀਂ ਜਾਣਾ नहीं जाना चाहिए पॉइंट नहीं जाना। ਭੁੱਲ ਜਾਂਦੇ ਨੇ ਘਰ ਦਾ ਨਹੀਂ ਪਤਾ। मैं ਇਹੋ ਤੇ ਅੱਗੇ ਕਿਹਾ ਕਿ ਤੁਸੀਂ ਰੱਖੋ ਉਹਨਾਂ ਨੂੰ ਉਡਾਓ, ਅਗਰ ਉਹਨਾਂ ਸਾਡੇ ਕੋਲ ਰਹਿਣਾ ਹੋਵੇ ਤਾਂ ਰਹਿਣਗੇ, नहीं तो ਅੱਛਾ ਚਲੋ ਉੜ ਕੇ ਤੇ ਕੋਈ ਕਿਸੇ ਕੋਲ ਚਲ ਜਾਣਗੇ ਉਹ नहीं जाएंगे नहीं वो दरख्तां ते बैठणगे दरख्तां ते बैठणगे ਪਤਾ ਹੀ ਨਹੀਂ ਰੱਖਦਾ ਬੈਂਡ क्यों नहीं बेदा 2-3 दिन ਚ ਪਤਾ ਚੱਲ ਜਾਏਗਾ। वक्त सब कुछ सिखा छड़दा है। ਥੋੜਾ ਜਿਹਾ ਨਾ ਪ੍ਰੋਬਲਮ नहीं ਆ बात बात ਜਦੋਂ ਤੁਸੀਂ ਛੱਡਣਾ ਅੱਛਾ ਹੀ ਜੀ ਵਿਚਾਰੇ ਉਹ ਭੁੱਲੇ ਦੇ ਤੇ ਰਹਿਣ ਦੋ ਉਹਨਾਂ ਨੂੰ ਨਹੀਂ ਬਾਤ ਬਾਤ ਜਦੋਂ ਛੱਡਣਾ ਹੀ ਘਰਾਂ ਚ ਤਾਂ ਨਾ ਘਰਾਂ ਜਿਵੇਂ ਜਦੋਂ ਜੰਗਲ ਚ ਛੱਡੋਗੇ ਜੰਗਲ ਚ ਦਰਖਤਾਂ ਦੇ ਬਹਿਣਗੇ। ਹਾਂ ਜੰਗਲ ਚ ਛੱਡ ਕੇ ਆ ਤੇ ਜੇ ਲਾਹੂੰ ਅਸਾਂ ਛੱਡਾਂਗੇ ਘਰਾਂ ਚ ਜਾ ਕੇ ਰਹਿਣਾ। नहीं आज भला छड़ के देखो जाके ਦੇਖੋ ਬੈਠ ਹੀ ਜਾਣਗੇ ਨਾ। ਅੱਲਾ ਦੀਆਂ ਨੇਮਤਾਂ ਨੇ ਐਨੀ ਟੈਨਸ਼ਨ ਨਾ ਲਵੋ ਇਹ ਪਿੱਛੇ ਕਿੱਡਾ ਜੰਗਲ ਹੈ आज लिया के छोड़ो थोड़े सारे आते ਸ਼ਾਜ਼ੀਆ ਅੱਲਾ ਦੀਆਂ ਨੇਮਤਾਂ ਨੇ ਤੁਸੀਂ ਐਨੀ ਟੈਨਸ਼ਨ ਨਾ ਲਓ ਉਹਨਾਂ ਚ ਅਕਲ ਤਾਂ ਵਿਚਾਰਿਆਂ ਦਾ ਨਹੀਂ ਸੋਚਦਾ। ਟੈਨਸ਼ਨ ਨਹੀਂ ਲੈਣੀ ਚਾਹੀਦੀ ਪਤਾ ਨਹੀਂ ਦੇਣੀ ਹੁਣ ਕੱਲ ਜਨਾਬ ਸੇਬ ਅਸੀਂ ਆਪ ਹੁਣ ਤੁਹਾਡੇ ਕੋਲ ਇਹਦਾ ਕੋਈ ਜਵਾਬ ਨਹੀਂ ਤਾਂ ਹੁਣ ਮੁxtਲਿਫ ਜਿਹੜੀਆਂ ਨੇ ਤੁਸੀਂ ਕਰਦੇ ਪਿਓ ਪੇਸ਼। ਯਾਰ ਮੈਂ ਹੁਣ ਇਹਦੀ ਵੀ ਹਾਂ ਕਿ ਅਸੀਂ ਜ਼ਿਆਦਤੀ ਕਰਨੇ ਆ ਨਹੀਂ ਤਾਂ ਢਿੱਲੇ ਪੈ ਗਏ। ਹਾਂ ਨਹੀਂ ਇੰਨਾ ਪਿਆਰ ਕਰਦੇ ਹੋ ਤੁਸੀਂ ਸਾਡੇ ਨਾਲ ਮਸਕ ਤੁਸੀਂ ਮੇਰੇ ਚੀਜ਼ ਨੂੰ ਤੁਸੀਂ ਕੈਦ ਨਹੀਂ ਕਰ। ਹਾਂ ਯਾਰ ਜਿਹੜੀ ਨਸਲ ਦਰ ਨਸਲ ਪੈਦਾ ਹੀ ਪੀਣੀ ਹੋਈ ਹੈ ਨਾ ਉਹਦੇ ਵਿਚਾਰ ਨੂੰ ਕਿਉਂ ਇਹ ਗਲਤ ਪੁਆਇੰਟ ਹੈ। ਤੁਸੀਂ ਆਪਣੀ ਔਲਾਦ ਨਾਲੋਂ ਆਪਣੀ ਬੀਵੀ ਨਾਲੋਂ ਵੀ ਜ਼ਿਆਦਾ ਉਹਨਾਂ ਨਾਲ ਪਿਆਰ ਕਰਦੇ ਹੋ। ਸਾਰੇ ਆਜ਼ਾਦ ਹੀ ਨੇ ਹਾਂ ਕਿਉਂਕਿ ਦੇ ਪਿੱਛੋਂ ਫੜ ਕੇ ਲੋਕੀ ਇਹ ਵੇਚਦੇ ਨਹੀਂ ਨਹੀਂ ਇਹ ਤੇ ਯਾਰ ਇਹ ਤੇ ਉਹੀ ਬ੍ਰਾਇਲਰ ਮੁਰਗੀ ਦੀ ਮੈਂ ਮਿਸਾਲ ਕਿਉਂ ਦਿੱਤੀ ਹੈ। ਬ੍ਰਾਇਲਰ ਮੁਰਗੀ ਵਿਚਾਰੀ ਉਹ ਤੁਸੀਂ ਉਹਨੂੰ ਅੱਗੇ ਮਨੋ ਦਵੋ ਨਾ ਤਿੱਤਰੀ ਤੇ ਤਿੱਤਰ ਤੇ ਨਾਲ ਉਹਨਾਂ ਦੇ ਬੱਚੇ ਤੇ ਮੈਂ ਇੱਥੇ ਛੱਡਣ ਵਾਲਾ ਦੇਖੋ ਤਾਂ ਤੇ ਇੰਜ ਨੱਠਣਗੇ ਉਹ ਉਹਨਾਂ ਨੇ ਰਹਿਣਾ ਮੈਂ ਦੱਸ ਰਿਹਾ ਇੰਜ ਉਹਨਾਂ ਨੇ ਨੱਠਣਾ ਜਿਵੇਂ ਹਾਂ ਅੱਲਾਹ ਤਾਲਾ ਸਾਰੇ ਨਿਜ਼ਾਮ ਦੱਸੀ ਜਾਂਦਾ ਨਾਲ ਹਾਂ ਹੁਣ ਜ਼ਾਦ ਭਾਈ ਜਿਸ ਦਿਨ ਸਾਡੇ ਕੋਲ ਕਿਤੇ ਪੈਦਾ ਹੋਏ ਨੇ ਨਾ ਆਸਮ ਨੂੰ ਤੇ ਪਾਣ ਨੂੰ ਵਕਤ ਪੈਦਾ ਉਹਨੂੰ ਕਦੀ ਆਂਡਾ ਉਬਾਲ ਕੇ ਪੀਸ ਕੇ ਦੇ ਯਾਰ ਇਹਨਾਂ ਤੇ ਆਸੂ ਤੇ ਪੂਰਾ ਕਾਲਾ ਕਲਾਸਿਸ ਕੋ ਇਹਨਾਂ ਦੇ ਹਸਪਤਾਲ ਦਾਈਆਂ ਵੀ ਨਹੀਂ ਕਰਦੀਆਂ ਜ਼ਾਦ ਭਾਈ ਨਹੀਂ ਕਰਦੀ ਜਿੰਨਾ ਦੌਰਾ ਨਹੀਂ ਇੱਕ ਤਜਰਬਾ ਕਰ ਲਓ ਨਾ ਕਿ ਤੁਹਾਨੂੰ ਛੱਡ ਕੇ ਜਾਂਦੇ ਨੇ ਦਰਵਾਜ਼ਾ ਖੋਲੋ ਐਂ ਕਿਸੇ ਹੈ ਨਾ ਤੁਸੀਂ ਇੰਨਾ ਉਹਨਾਂ ਚੱਕਲ ਨਹੀਂ ਹੈ। ਮੈਂ ਕਹਿੰਦਾ ਨਹੀਂ ਕੋਲ ਨਹੀਂ ਆਣਗੇ ਵਾਪਸ ਘਰ ਦਾ ਨਹੀਂ ਪਤਾ ਲੱਗਣਾ ਬੰਦਾ ਨਹੀਂ ਜਾਂਦੇ ਕਿਤੇ। ਇਹ ਭਾਵੇਂ ਮਿਹਨਤ ਨਾ ਕਰੋ। ਹਾਂ ਪਰਸੋਂ ਜਦੋਂ ਮੈਂ ਆਣਾ ਸੀ ਹਾਂ ਉਥੇ ਬੈਠਿਆ ਸਾਹਮਣੇ ਭੈਣ ਸਮਝੀ ਕੁਕੜੀ ਨੇ ਸਾਡੇ ਸਾਹਮਣੇ 3-4 ਜਣੇ ਅਸੀਂ ਬੈਠੇ ਹਾਂ ਆਂਡੇ ਵਿੱਚੋਂ ਬੱਚਾ ਕੱਢ ਕੇ ਦਿੱਤਾ। 4 ਬੰਦੇ ਆ ਜੇ ਅਸੀਂ ਆਖਦੇ ਅਸੀਂ ਐ ਕਰੇ ਨਹੀਂ ਉਹਨੇ ਆਪਣਾ ਕਿਸ ਤਰ੍ਹਾਂ ਤੋੜਿਆ ਅੱਲਾਹ ਤਾਲਾ ਨੇ ਉਹਨੂੰ ਦੱਸਿਆ ਨਾ। ਹਾਂ ਤੇ ਤਿੱਤਰੀ ਸਾਡੀ ਨਹੀਂ ਇਹ ਨਾ ਕਰੋ ਉਹਨਾਂ ਦਾ ਕਿਹੜਾ ਵੱਡਾ ਆਪਰੇਸ਼ਨ ਹੋਇਆ ਸਾਡਾ ਨਹੀਂ ਦੱਸਣਾ ਮਤਲਬ ਹੈ ਕਿ ਤੁਸੀਂ ਕਹਿੰਦੇ ਪਏ ਕਿ ਉਹਨਾਂ ਨੂੰ ਇੰਨੀ ਅਕਲ ਨਹੀਂ, ਉਹਨਾਂ ਨੂੰ ਅਕਲ ਹੈ ਤੇ ਉਹ ਤੋੜ ਦੇਵੇ ਉਹਦੇ ਜਵਾਬ ਦੇ ਨਹੀਂ ਹਾਂਜੀ ਦੇਖੋ ਉਹ ਤੇ ਭਾਈ ਦੱਸਦਾ ਕੀ ਤੋਂ ਲੱਗ ਰਿਹਾ ਉਹ ਅਕਲ ਵਾਸਤੇ ਆਂਡਾ ਕੱਢਿਆ ਆਂਡੇ ਚੋਂ ਬੱਚਾ ਤੇ ਸਾਡੀ ਤਿੱਤਰੀ ਦਾ ਵੱਡਾ ਆਪਰੇਸ਼ਨ ਹੋਇਆ ਜੀ ਕੱਢੇ ਨੇ ਯਾਰ ਬੋਚੀ ਨਹੀਂ ਹੋਣੀ ਉਹਦੇ ਚ ਤੇ ਪੂਰੇ ਜਾਂਦੇ ਨੇ ਬਾਹਰ ਕੱਢੋਗੇ ਤੇ ਤੁਸੀਂ ਧਿਆਨ ਸ਼ਾਮ ਦੇ ਕਰ ਬਾਬੂ ਤੁਹਾਡੇ ਪਛਾਣ ਦਾ ਉਹਦਾ ਡਰ ਨਹੀਂ ਕੱਢੇਗਾ ਤੇ ਫਿਰ ਸਗਲੀ ਕਿਉਂ ਪਾਉਂਦੇ ਨਹੀਂ ਤਾਂ ਉਹ ਐਸਾ ਸੰਗਲੀ ਵਾਲਿਆਂ ਕਿ ਕਿਤੇ ਪੋਟੀਆਂ ਕਰ ਨਹੀਂ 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 ਸੰਗਲੀ ਤੁਹਾਡੇ ਵਰਗੇ ਪਾਉਂਦੇ ਨੇ ਜਿਨ੍ਹਾਂ ਨੇ ਪਾਲਣਾ ਹੁੰਦਾ ਹੈ ਨਾ ਜਿਸਾ ਤੂੰ ਪਾਈ ਜਾਂਦੀ ਹੈ ਕਿ ਦੂਸਰੇ ਜਾਨਵਰ ਇਹਨੂੰ ਜ਼ਖਮੀ ਨਾ ਕਰ ਦੇਣ ਜਿਹੜਾ ਕੁੱਤਾ ਹੁੰਦਾ ਹੈ ਨਾ ਨਹੀਂ ਨਹੀਂ ਉਹ ਬਾਹਰ ਵਾਲੇ ਕੁੱਤਿਆਂ ਨਾਲ ਮੁਕਾਬਲਾ ਨਹੀਂ ਕਰ ਸਕਦਾ। ਗਲੀਆਂ ਤੇ ਸੜਕਾਂ ਵਿੱਚ ਸੋਵਾਂ ਕੁੱਤੇ ਨੇ ਉਹਨਾਂ ਨੂੰ ਤੁਸੀਂ ਕੀ ਪਾਏਗਾ? ਇਹ ਵੀ ਗਲਤ ਹੈ। ਇਹ ਬਾਹਰ ਦੇਖੋ ਕਿੰਨੇ ਕੁੱਤੇ ਨੇ। ਦੇਖੋ ਰਾਤ ਤੇ ਤੁਸੀਂ ਇੱਥੇ ਆਪਣਾ ਸੰਗਲੀ ਦੀ ਬਾਈ ਨਾਲ ਬੜਾ ਪਾਇਆ ਪੈਟ ਐਨੀਮਲ ਲੈ ਆਓ ਅੱਜ ਤੁਹਾਡੇ ਕੋਲ ਜਵਾਬ ਹੀ ਕੋਈ ਨਹੀਂ। ਅੱਜ ਜਵਾਬ ਕੋਈ ਨਹੀਂ। ਅੱਜ ਪਹਿਲੀ ਵਾਰੀ ਤੁਹਾਡਾ ਮੂੰਹ ਇੰਜ ਦਾ ਵੇਖਣੀ ਵੀ ਅੱਜ ਜਵਾਬ ਨਹੀਂ ਕੋਈ। ਅੱਜ ਹਾਰ ਗਏ। ਅੱਜ ਮੰਨ ਜਾਓ। ਅੱਜ ਮੰਨ ਜਾਓ। ਉਹ ਫਿਤਰ ਚ ਬਣੀ ਹੈ ਠੀਕ ਹੈ ਨਾ।
ਸਿਖਾਉਣ ਦੀ ਨਹੀਂ ਅਕਲ ਤੇ ਦੀ ਫਿਰ ਬ੍ਰਾਇਲਰ ਫਿਤਰ ਚ ਉਹਨਾਂ ਕਿਉਂ ਨਾਲ ਨਹੀਂ ਅਕਲ ਦੀ ਗੱਲ ਕਰੀ ਦੇਖੋ ਇਹਦਾ ਬ੍ਰਾਇਲਰ ਹੈ ਨਾ ਇਹ ਕੋਲੋਂ ਬਣਾ ਲਈ ਲੋਕਾਂ ਨੇ ਨਹੀਂ ਚੀਜ਼ ਨਹੀਂ ਇਹਦੀ ਫੀਡ ਅਸੀਂ ਗੱਲ ਬਣਾਈ ਹੈ ਸਾਰੇ ਆਹੀ ਮੈਂ ਤੁਹਾਨੂੰ ਕਹਿੰਦਾ ਅਸੀਂ ਜਿਹੜੀਆਂ ਚੀਜ਼ਾਂ ਬਣਾਈਆਂ ਨਾ ਇਹਦੇ ਕੈਦ ਹੋਏ ਨੇ ਇਹ ਵੀ ਬਣੇ ਦੇ ਨੇ ਇਹ ਬਾਹਰੋਂ ਕੈਦ ਫੜ ਕੇ ਨਹੀਂ ਕੋਈ ਵੀ ਪਰਿੰਦਾ ਰਹਿੰਦਾ ਨਹੀਂ ਉਹ ਵੀ ਨੈਚੁਰਲ ਕੋਈ ਛੱਡ ਦੋ ਤੇ ਇਹ ਵੀ ਦੇਸੀ ਬਣ ਜਾਏਗੀ ਇਹ ਵੀ ਦੇਸੀ ਨਹੀਂ ਹਾਂ ਜ਼ਾਦ ਉਹ ਸਾਰਾ ਨਹੀਂ ਉਹ ਮੇਰੀ ਗੱਲ सुनो ਕਿਹੜਾ हम 6 ਮਹੀਨੇ ਰੱਖ ਕੇ ਦੇਖ देख के ਲੈ ਦੇਸੀ ਹੋਏਗੀ क्यों हमजा ने 2 चूचे पाले थे डेढ़े हो गए हम ब्रायलर ਦੇਸੀ ਕਿਹਨੂੰ ਕਿਹਾ ਜਾਂਦਾ ਜਿਹੜੀ ਖੁਰਾਕ ਸਿੰਬਲ ਹੁੰਦੀ ਹੈ हाँ वो देसी है ਕੈਮੀਕਲ ਦੋਗੇ ਬ੍ਰਾਇਲਰ ਉਹ ਪਰਿੰਦੇ ਨੇ ਜਿਨ੍ਹਾਂ ਨੂੰ ਤੁਸੀਂ ਅਗਰ ਅਬਦ ਕਰਦੇ ਪਏ ਹੋ ਨਾ ਤੇ ਇਹ ਵੀ ਆਰਟੀਫੀਸ਼ੀਅਲ ਜਿਹੜੇ ਇਨਸਾਨ ਨੇ ਕੀ ਕਹਿੰਦੇ ਨੇ ਉਹਨੂੰ ਕੀਤੇ ਦੇ ਉਹ ਨੇ ਤੇ ਠੀਕ ਹੈ ਨਾ ਛੱਡੋ ਨਾ 1 ਮਹੀਨੇ ਵਾਸਤੇ ਆ ਜਾਏਗੀ ਆਪਣੀ ਅਸਲ ਆਪੇ ਉਹ ਵੀ ਦੇਸੀ ਬਣ ਕਿਉਂ ਨਹੀਂ ਫਿਰ ਦੇਸੀ ਬਣਾ ਦੇ तो वो तो साढ़े मेरी ਨਹੀਂ ਨਾ ਇਹ ਸਾਡਾ ਸ਼ੋਭਾ ਹੀ ਨਹੀਂ ਸਾਡਾ ਜ਼ਰੂਰਤ ਹੈ ਤੇ ਸਾਡਾ ਸ਼ੌਕ ਹੈ ਜਿਨ੍ਹਾਂ ਨੇ ਇਹ ਕੰਮ ਕੀਤੇ ਦੇਸੀ ਬਣਾ ਲਈ ਜਿਨ੍ਹਾਂ ਨੇ ਬੰਦ ਕੀਤੇ ਨੇ ਜਦੋਂ ਮੈਂ ਬੰਦ ਕਰਨਾ ਉਦੋਂ ਮੈਨੂੰ ਕਿਹਾ ਕਿ ਯਾਰ ਤੂੰ ਬ੍ਰਾਇਲਰ ਨੂੰ ਕਿਉਂ ਬੰਦ ਕੀਤੇ ਨੇ ਉਹਨਾਂ ਨੇ ਤੇ ਵੀ ਫਿਰ ਸਿਵਾ ਕਰ ਜੋ ਪਕਾਈ ਦੀ ਸੀ ਨਹੀਂ ਜਿੱਥੋਂ ਲਿਆ ਦਿਆ ਅਫਸਰ ਬੰਦੀ ਕੀਤੀ ਕੋਲ ਇਹਨੇ ਗੱਡੀ ਪੜ ਦਿੱਤੀ ਹੈ मेरी गल सुनो ਜਿਹੜਾ ਕੋ ਪਰਿੰਦੇ ਲੱਗੇ नहीं ਉਹਨਾਂ ਦੀ ਨਸਲ ਦਰ ਨਸਲ ਜਿਹੜੀ ਹੈ ਨਾ ਯਾਰ ਇਹਨੂੰ ਉਹ ਕਹਿੰਦੇ ਨੇ ਮਿਊਟੇਸ਼ਨ ਕਹਿ ਲੋ ਕਿ ਨਸਲ ਦਾ ਨਸਲ ਕਰਕੇ ਉਹਨਾਂ ਨੂੰ ਉਸ ਤਰ੍ਹਾਂ ਕਰ ਦਿੱਤਾ ਕਿ ਤੁਹਾਡੇ ਪੈਟ ਐਨੀਮਲ ਬਣ ਗਏ ਨੇ ਯਾਰ ਇਹ ਕੈਦ ਵਾਲਾ ਇਹਨਾਂ ਦਾ ਕੈਦ ਵਾਲਾ ਤਸਵਰ ਨਹੀਂ ਹਾਂ ਮੈਂ ਤੁਹਾਨੂੰ ਦੱਸ ਰਿਹਾ ਮੈਂ ਇਸ ਚੀਜ਼ ਦਾ ਗੁਨਾਹਗਾਰ ਹਾਂ ਅਗਰ ਮੈਂ ਬਾਹਰੋਂ ਜੰਗਲੀ ਤੋਤਾ ਫੜ ਕੇ ਲਿਆਣਾ ਨਾ ਉਹ ਟੱਕਰਾ ਮਾਰੇਗਾ ਉਹ ਮੇਰਾ ਵੀ ਸੇਮ ਕੰਮ ਕਰੇਗਾ ਯਾਰ ਇਹਨੂੰ ਮੈਂ ਕੈਦ ਕੀਤਾ ਇੱਕ ਚੀਜ਼ ਚੱਕਰ ਨਹੀਂ ਮਾਰਦੀ ਉਹਦੇ ਵਾਸਤੇ ਨਹੀਂ ਹੋਣਾ ਬਣ ਗਿਆ ਤੁਸੀਂ ਛੱਡੋ ਤਾਂ ਸਹੀ ਉਹ ਨਹੀਂ ਬਣ ਸਕਦਾ ਇਹਦੇ ਬਾਅਦ ਉਹ ਤੇ ਇੱਕ ਵੀ ਛੱਡੋਗੇ ਨਾ ਉਹ ਚੱਲ ਜਾਏਗਾ ਆਪਣੀ ਜਗ੍ਹਾ ਚੱਲ ਜਾਏਗਾ ਭਾਵੇਂ ਸਾਰ ਰੱਖੋ ਜਿਹੜਾ ਕਿ ਕੋਈ ਵੀ ਬੈੱਡ ਬਣਨੇ ਵਾਲਾ ਨਹੀਂ ਹੈ ਕਿਤੇ ਜਾਨਵਰ ਅੱਛਾ ਜਿਹੜੇ ਹੁਣ ਸਾਡੇ ਬੱਚੇ ਆਏ ਨੇ ਦੌੜ ਜਾਣਗੇ ਹੈ ਹਾਂ ਉਹਨਾਂ ਨੂੰ ਵੀ ਛੱਡੋ ਛਾੜੀਆਂ ਛਾੜ ਦਿਓ ਦੇਖ ਲਓ ਉਹ ਲੈਣੇ ਨੇ ਪਹਿਲੇ ਕੀ ਹੋਇਆ ਜੰਗਲੀ ਤਾਂ ਨਾ ਹੋਇਓ ਉਹ ਤਿਤਰੀ ਉਹਨੂੰ ਪ੍ਰੋਟੈਕਟ ਕਰ ਲੇਗੀ ਬਾਹਰ ਜਦੋਂ ਹੋਏਗਾ ਨਾ ਬਾਹਰ ਦੇ ਮਾਹੌਲ 'ਚ ਉਹਨੂੰ ਆਪੇ ਸੰਭਾਲ ਆਪਣੀ ਭੇਜਦੀ ਹੋਣੀ ਆ ਕੋਈ ਨਾ ਉਹ ਮਾਂ ਨੂੰ ਸੰਭਾਲ ਲੈਂਦੀ ਹੈ ਅੱਜ ਮੌਲਵੀ ਪਹਿਲੀ ਵਾਰੀ ਨਾ ਅੱਜ ਮੌਲਵੀ ਨਹੀਂ ਅੱਜ ਮੌਲਵੀ ਕੋਈ ਲੈ ਗਿਆ ਪੀਟੀਆਈ ਵਾਲੀ ਬੈਸ ਐਂਡ ਤੇ ਫਿਰ ਇਹੀ ਗੱਲ ਹੁੰਦੀ ਆ ਤੁਸੀਂ ਮੰਨਦੇ ਹੀ ਨਹੀਂ ਨਹੀਂ ਤੁਹਾਡੇ ਵਜ਼ਨ ਨਹੀਂ ਹੈਗਾ ਗੱਲ 'ਚ ਬਿਲਕੁਲ ਵੀ ਵਜ਼ਨ ਨਹੀਂ ਹੈਗਾ ਮੈਂ ਨਾ ਤੁਹਾਡਾ ਇਹ ਗੱਲ ਕਰਨੀ ਬਣਦੀ ਹੈ ਨਹੀਂ ਸਾਡਾ ਵਜ਼ਨ ਨਹੀਂ ਤੁਹਾਡੀ ਤੇ ਗੱਲ ਹੀ ਨਹੀਂ ਬਣਦੀ ਕਿ ਤੁਸੀਂ ਜੰਗਲੀ ਜਾਨਵਰਾਂ ਨੂੰ ਕੈਦ ਕੀਤਾ ਮੈਂ ਕਹਿੰਦਾ ਤੁਸੀਂ ਸਾਬਤ ਕਰੋ ਜੰਗਲੀ ਦੇ ਅੱਛਾ ਚੱਲ ਛੱਡੋ ਤੁਸੀਂ ਆਪਣੇ ਮੋਰ ਨੂੰ ਛੱਡ ਕੇ ਵੇਖੋ ਇੱਕ ਵਾਰੀ ਯਾਰ ਅੱਛਾ ਠੀਕ ਹੈ ਇੱਕ ਮਿੰਟ ਮੈਂ ਐ ਨਾ ਵਿਚਾਰਾ ਵੱਡਾ ਮੋਰ ਹੈ ਅੱਜ ਮੋਰ ਨਹੀਂ ਕਿਤੇ ਦੇ ਹੁੰਦੇ ਤੇ ਤੁਸੀਂ ਵੀ ਉਹ ਜਗਾ ਨਹੀਂ ਯਾਰ ਵਿਚਾਰੇ ਪਤਾ ਲੱਗੇਗਾ ਡਰੈਸ ਦਾ ਪਰ ਨਾਲ ਟੈਗ ਲਾ ਦਿਓ ਨਾ ਜਿਸ ਤਰ੍ਹਾਂ ਨਹੀਂ ਇਹ ਕੈਸ਼ ਐਂਡ ਕੈਰੀ ਕੋਲ ਉਹ ਵਕੀਲ ਆ ਮੁੰਡਾ ਜਿਹੜਾ ਓਪਨ ਨੇ ਨਾ ਦੱਸਦੇ ਤੋ ਕਿੱਥੇ ਦੇ ਨੇ ਕਿੱਥੇ ਦੇ ਤੇ ਉਹਨੂੰ ਬਹੁਤ ਜ਼ਿਆਦਾ ਘਰ ਛੱਡ ਤੂੰ ਕਹੇਗਾ ਆਜ਼ਾਦ ਹੀ ਨੇ ਉਹਦੇ 'ਚ ਕੋਈ ਹੱਥ ਨਹੀਂ ਤੇ ਇਹ ਵੀ ਆਜ਼ਾਦ ਹੀ ਨੇ ਨਾ ਮੈਂ ਜੰਗਲ ਜੂ ਤਾਂ ਨਹੀਂ ਫੜ ਨਹੀਂ ਇਹ ਆਜ਼ਾਦੀ ਚਾਹੁੰਦਾ ਵਿਚਾਰਾ ਆਪਣੀ ਤੇ ਨਾ ਨਹੀਂ ਆਹ ਕੋਈ ਲੋਕ ਆ ਕੇ ਪਿੰਡੇ ਨਹੀਂ ਆਜ਼ਾਦੀ ਕਰਦੇ ਚਾਹੁੰਦਾ ਮੋਰ ਦੀ ਜਗ੍ਹਾ ਥੋੜੀ ਇਹ ਡਿਸਕਸ ਕਰਾਂਗੇ ਯਾਰ ਜਿੱਦਾਂ मेरा मोबाइल मेरे पास नहीं है तो पापा का जिसमें मैं वीडियो बना रही हूँ ਇਹ ਹੀ ਡਿਸਕਸ ਹੀ ਬਾਂਦਰ ਵਾਲੀ ਕਿ ਲੋ ਯਾਰ ਬਾਂਦਰ ਘਰ ਨਹੀਂ ਹੋਣੇ ਚਾਹੀਦੇ ਅਸੀਂ ਮੰਨਦੇ ਨਹੀਂ ਮੇਰੇ ਪਰ ਇਹਦੇ ਹੋ ਜਾਏ किन्नी को खुली है ਪਰਿੰਦਿਆਂ ਦੇ ਬਾਰੇ ਚ ਪਹਿਲਾਂ ਦੂਸਰੇ ਸੋਚ ਪਾਉਂਦੇ ਨੇ ਆਪੇ ਦਰਵਾਜ਼ਾ ਬੋਲ ਨਹੀਂ ਸਕਦੇ ਉਹਨਾਂ ਦੀ ਸਾਡੀ ਸੋਚ ਘਰ ਭੁੱਲ ਜਾਣਗੇ ਜਾਓ ਜੀ, ਇੱਕ ਦਰਵਾਜ਼ਾ ਖੋਲ ਕੇ। ਸਭ ਭੁੱਲ ਜਾਣਗੇ ਆਖਿਆ ਨਾਲ ਪੌਦਾ ਟੰਗੀ ਦਿਆ ਵੀ ਹਵਾ ਨਾਲ ਇਹਨਾਂ ਹੁੰਦੇ ਅੱਛਾ ਚਲੋ ਜੀ ਸ਼ਾਦੀਆ ਹਾਂਜੀ ਤੁਸੀਂ ਉਸਮਾਨ ਨੂੰ i14 1 ਚ ਛੱਡ ਆਓ ਹੁਣ ਇਹ ਕੋਈ ਸਵਾਲ ਹੈ ओ ना जानवर है नहीं ਯਾਰ ਜਦੋਂ ਵਿਚਾਰੇ ਨੂੰ ਜੀ ਪਤਾ ਹੀ ਨਹੀਂ ਆਪਣੇ ओ ਘਰ ना जानवर ना वो जानवर है इंसान नु तो कंपेयर ही ना करो ना इंसान नु तुसी कंपेयर ना ये मिसाल गलत ले छड़ी है ਤੁਸੀਂ ਮੰਨਣਾ ਹੀ ਨਹੀਂ 2 नंबर मिसाल ਇਹਨੂੰ ਪਰਿੰਦੇ ਨਾ ਕੰਪੈਰੀਜ਼ਨ 2 नंबर मिसाल ਮੈਂ ਕਹਿ ਰਿਹਾ ਇੱਕ ਇਨਸਾਨ ਨੂੰ ਨਹੀਂ ਪਤਾ ਚੱਲਦਾ ਆਪਣੇ ਘਰ ਦਾ ਤੇ ਉਹਦੇ ਪਰਿੰਦੇ ਨੇ ਨਹੀਂ ਇਨਸਾਨ- ਵਾਸਤੇ ਉਹੀ ਯਾਰ ਉਹਨਾਂ ਦਾ ਘਰ ਹੀ ਨਹੀਂ ਉਹਨਾਂ ਨੂੰ ਕਿਉਂ ਪਤਾ ਚੱਲੇ ਤੁਹਾਡੇ ਘਰ ਜਿੱਥੇ ਦਾ ਰਹਿ ਰਹੇ ਉਹਨਾਂ ਦਾ ਘਰ ਹੀ ਨਹੀਂ ਨਾ, ਨਾ, ਨਹੀਂ ਉਹਨਾਂ ਦਾ ਘਰ ਕਿਉਂ ਖੁੱਲੀ ਜਗ੍ਹਾ ਨਾ ਕਿਤੇ ਉਹ ਯਾਰ ਡੱਕਿਆ ਕਿ ਉਹਨਾਂ ਦਾ ਘਰ ਹੀ ਨਹੀਂ ਨਹੀਂ ਡੱਕਿਆ ਉਹ ਹੋਏਗਾ ਜਿਹੜਾ ਮੈਂ ਬਾਹਰੋਂ ਪੜ ਕੇ ਵਿੱਚ ਪਾ ਦਾਂਗਾ ना ਉਹਨਾਂ ਨੂੰ ਛੱਡਣ ਵਾਸਤੇ ਇਹੀ ਘਰ ਹੈ ਬਾਹਰ ਹੀ ਹਾਂ ਵੇ ਫੇਰ ਉਹ ਘਰ ਆਉਣਗੇ ਆਪਣੇ 48 45 ਸਾਲਾਂ ਜ਼ਿੰਦਗੀ ਚ ਤੁਸੀਂ ਅੱਜ ਪਹਿਲੀ ਵਾਰੀ ਜਿਹੜਾ ਤੁਹਾਡੇ ਕੋਲ ਲੌਜੀਕ ਨਹੀਂ ਮਿਲਦੀ ਵੀ ਮੰਨ ਜਾਓ ਅੱਜ ਮੰਨ ਕੇ ਇਹਦੇ ਅੰਦਰ ਆ ਗਏ। ਮੰਨ ਜਾਓ ਤੇ ਇਸ ਗੁਫ਼ਤਗੂ ਨੂੰ ਇੱਥੇ ਖਤਮ ਕਰੀਏ ਬਸ ਅੱਛਾ ਤੇ ਅੱਜ ਨਿਕਲਦਾ ਹੀ ਨਹੀਂ ਪਿਆ ਸ਼ਾਜ਼ੀਆ ਦੀ ਗੱਲ ਸ਼ਾਦੀ ਤੋਂ ਨਾ ਉਹ ਵੀ ਬਲਵਾੜੀ ਆ ਜੇ ਉਧਰ ਹੀ ਦੇਖੋ
ਇਧਰ ਸੁਣੋ ਤੁਸੀਂ ਹੱਸ ਛੱਡ ਦਿਓ ਇਹ ਜ਼ੇਨੀ ਮਿਲਾਰ ਹੁੰਦਾ ਆਪਸ ਬਿਲਕੁਲ ਬਿਲਕੁਲ ਬੰਦਾ ਤੁਸੀਂ ਮੇਰੇ ਨਾਲ ਇਤਫਾਕ ਕਰਦੇ ਇਹਦਾ ਮਤਲਬ ਤੁਸੀਂ ਤੁਹਾਡਾ ਤੇ ਲੈਵਲ ਹੀ ਕੱਖ ਨਹੀਂ ਅਸੀਂ ਪਹਿਲੇ ਕਹਿੰਦੇ ਤੁਹਾਡੀ ਸਾਡੇ ਲੈਵਲ ਲੈ ਅੱਛਾ ਕੁਰਾਨ ਸ਼ਰੀਫ ਚ ਆਸਫ ਭਾਈ ਮੰਨ ਗਏ ਨੇ ਨਾ ਤੁਹਾਡੇ ਵਾਸਤੇ ਔਰ ਦੇਖੋ ਹਾਂ ਆਸਫ ਭਾਈ ਤੇ ਘੋੜਾ ਮੰਨ ਤੁਸੀਂ ਕਿਉਂ ਪਾਲਦੇ ਪਏ ਹੋ ਮੱਝਾਂ ਕਿਉਂ ਪਾਲਦੇ ਪਏ ਹੋ ਵੀ ਉਹਦੇ ਇੱਕ ਇਨਸਾਨ ਸੁਰੇ ਯਾਸ ਓਹੋ ਉਹਦੇ ਬਾਰੇ ਆਏ ਤੇ ਵੀ ਤੁਹਾਡੇ ਵਾਸਤੇ ਹੀ ਬਣਾਏ ਗਏ ਨੇ ਇਹ ਛੁਪਾਏ ਤੇ ਵੇਖੋ ਉਹਨਾਂ ਨੂੰ ਬੈਗ ਕਿਉਂ ਜੇ ਆਖੇ ਇਹ ਛੁਪਾਏ ਹੋ ਗਏ ਜਿਹੜੀਆਂ ਚੀਜ਼ਾਂ ਨੇ ਅੱਲਾਹ ਤਾਲਾ ਨੇ ਇਨਸਾਨ ਦੇ ਇਸਤੇਮਾਲ ਲਈ ਬਣਾਈਆਂ ਨੇ ਕੋਈ ਨੂੰ ਸਵਾਰੀ ਬਣਾਏ ਕੁਛ ਨੂੰ ਸਵਾਰੀ ਬਣਾਉਂਦਾ ਕੁਛ ਨੂੰ ਖਾਂਦਾ ਕੁਛ ਉਹ ਕੁਛ ਨੂੰ ਰੱਖਣ ਦਾ ਗਿਆ ਰੱਖਣ ਵਾਲੂ ਪਾਲਣ ਵਾਲੂ ਕਿਸੇ ਨੂੰ ਨਹੀਂ ਪਰਿੰਦੇ ਵਾਲੂ ਕਿਹਾ ਗਿਆ ਕਿੱਥੇ ਲਿਖਿਆ ਤੇ ਐ ਤੇ ਮੈਂ ਨਹੀਂ ਤੁਹਾਨੂੰ ਦੱਸ ਸਕਦਾ ਇਹ ਤਾਂ ਤੁਹਾਡੀ ਆਪਣੀ ਸੋਚ ਨਹੀਂ ਫਿਰ ਤੁਹਾਡੀ ਉਹ ਸੋਚ ਕਿੱਥੇ ਜਾਂਦੀ ਹੈ ਜਦੋਂ ਮੋਟਰਵੇ ਜੀਟੀ ਰੋਡ ਤੇ ਆਏ ਰੋਜ਼ ਕੁੱਤੇ ਬਿੱਲੀਆਂ ਜਿਹੜੇ ਰੋਡ ਉਹਦੇ ਵਿੱਚ ਮਰੇ ਉਹਨਾਂ ਨੂੰ ਤੁਸੀਂ ਫਿਰ ਕਿਉਂ ਨਹੀਂ ਸੰਭਾਲਦੇ ਉਹਨਾਂ ਨੂੰ ਵੀ ਪਾਲੋ ਜਿਹੜੇ ਰੋਡ ਤੇ ਗੱਡੀਆਂ ਥੱਲੇ ਆਏ ਹੁੰਦੇ ਨੇ ਸਿਰਫ ਮੇਰਾ ਹੀ ਕੰਮ ਹੈ ਨਹੀਂ ਮੈਂ ਹੀ ਇੱਥੇ ਕਰ ਲਿਆ ਇਹ ਆਪਣੇ ਅੰਦਰ ਇਹ ਚੀਜ਼ ਪੈਦਾ ਕਰੋ ਯਾਰ ਅੱਛਾ ਮੇਰੀ ਗੱਲ ਸੁਣੋ ਭਾਈ ਮੁੰਨੇ ਗੱਲ ਤੁਸੀਂ ਨੋਟ ਕੀਤੀ ਗੱਲ ਕਿੱਦਾਂ ਦੀ ਹੋਈ ਹੁੰਦੀ ਹੈ ਕਿੱਥੇ ਲੈ ਗਏ ਨਹੀਂ ਕੀ ਗੱਲ ਹੈ ਇਸੇ ਛੋਟੀ ਜਿਹੀ ਗੱਲ ਕਿੱਥੇ ਲੈ ਗਏ ਨਹੀਂ ਭਾਈ ਤੁਸੀਂ ਗੱਲ ਹੈ ਕਿ ਇਹਨਾਂ ਨੇ ਜਿਹੜੀ ਤਸਵੀਰ ਬਣਾਈ ਦੀ ਹੈ ਨਾ ਜ਼ੇਨ ਚ ਉਹ ਡਿਸਕਸ ਕਰਨ ਨੇ ਜਿਸ ਤਰ੍ਹਾਂ ਉਹਨਾਂ ਨੇ ਪ੍ਰਿੰਦੇ ਰੱਖੇ ਨਾ ਉਹਨਾਂ ਨੂੰ ਜ਼ੇਨ ਚ ਰੱਖ ਕੇ ਤੁਸੀਂ ਇਹ ਚੀਜ਼ ਮੈਂ ਕਹਿ ਰਿਹਾ ਯਾਰ ਮੇਰੀ ਜ਼ੂਮ ਬਣਨ ਦੇ ਸ਼ਾਜ਼ੀਆ ਜਦੋਂ ਸ਼ਾਜ਼ੀਆ ਕਿ ਡਿਸਕਸ ਦਾ ਇਹ ਜਿਹੜੀ ਹੁੰਦੀ ਹੈ ਨਾ ਠੀਕ ਹੈ ਬੋਲਣਾ ਕਿ ਐਸ ਜ਼ੂ ਜੋ ਖੁਸ਼ ਨੇ ਖੁਸ਼ ਨੇ ਯਾਰ ਅੱਲਾਹ ਨੇ ਦੱਸਿਆ ਉਹਨਾਂ ਨੂੰ ਤਜਰਬਾ ਤੇ ਕਰ ਲਓ ਨਾ ਅੱਲਾਹ ਨੇ ਉਹਨਾਂ ਤੇ ਆਪ ਕੀ ਨਾ ਆ ਕਹਿੰਦੇ ਅਰਕੇ ਗੁਲਾਬ ਆਹੋ ਅਰਕੇ ਗੁਲਾਬ ਦੀ ਮਿੱਟੀ ਦੇ ਦੁਨੀਆ ਉਹਨਾਂ ਨੂੰ ਰੱਖਿਆ ਹੈ ਸਾਨੂੰ ਤੁਸੀਂ ਉਹ ਪੜਾ ਜੋ ਛੱਡ ਆਓ ਲੱਗੇ ਇੱਕ ਦਰਵਾਜ਼ਾ ਖੋਲ ਕੇ ਦੇਖ ਨਾ ਇੱਕ ਪਾਸੇ ਅਰਕੇ ਗੁਲਾਬ ਦੀ ਮਿੱਟੀ ਰੱਖੀ ਹੈ ਇਹ ਕਾਰਨ ਹੈ ਕਿ ਤਜਰਬਾ ਹੀ ਹੈ ਨਾ ਤਜਰਬਾ ਕਰ ਲਓ ਕੀ ਵਜ੍ਹਾ ਸੀ ਕਿਉਂ ਚੱਲੀ ਲੱਗੀ ਉਹਨਾਂ ਨੂੰ ਗੱਡੀ ਨਹੀਂ ਪਸੰਦ ਹੈ ਅੱਛਾ ਮੈਂ ਮੁੰਡਾ ਪੜਾ ਜੋ ਮੇਰੇ ਹੋਰ ਤਰ੍ਹਾਂ ਨੂੰ ਗੱਡੀ ਮਿੱਟੀ ਪਸੰਦ ਹੈ ਸ਼ਾਜ਼ੀਆ ਦੀ ਗੱਲ ਮੇਰੀ ਗੱਲ ਸੁਣੋ ਤੁਹਾਡੀ ਗੱਲ ਵਾਰ ਇਹ ਕਹਿੰਦੇ ਨੂੰ ਕੱਢ ਕੇ ਛੱਡ ਅੱਛਾ ਅਗਰ ਉਹਨੂੰ ਕੱਢ ਕੇ ਉਹਨਾਂ ਚ ਐਨੀ ਅਕਲ ਹੈ ਤੇ ਅਕਲ ਤੇ ਫਿਰ ਉਹ ਫਾਈਨਲ ਫੈਸਲਾ ਕਰਨਗੇ ਅਸੀਂ ਇੱਥੇ ਰਵਾਂਗੇ ਉਹਨਾਂ ਚ ਅੱਜ ਅਕਲ ਕਿਉਂ ਹੋਏ ਅੱਲਾਹ ਤਾਲਾ ਨੇ ਅਕਲ ਸਿਰਫ ਇਨਸਾਨ ਨੂੰ ਕਿਸੇ ਨੂੰ ਨਹੀਂ ਅੱਛਾ ਜੀ ਸੁਣੋ ਆਦਾ ਉਹਨਾਂ ਚ ਕਰਕੇ ਹੋਏ ਗੱਲ ਸੁਣੋ ਤੇ ਜਦੋਂ ਮੈਂ ਹੋਰ ਕੀ ਪਿੱਟਣ ਤੇ ਨਾਜ਼ਰੀਨ ਇਹ ਅੱਜ ਦੀ ਵੀਡੀਓ ਸੀ ਮੈਂ ਉਮੀਦ ਕਰਨੀ ਤੁਹਾਨੂੰ ਪਸੰਦ ਆਈ ਹੋਗੀ ਇਹਦਾ ਰਿਜ਼ਲਟ ਇਹ ਨਿਕਲਿਆ ਸੀ ਕਿ ਤੁਸੀਂ ਆਪਣੇ ਕੰਮ ਨਾਲ ਕੰਮ ਰੱਖੋ ਮੈਂ ਪਰਿੰਦੇ ਪਾਲਨੇ ਮੈਨੂੰ ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਗੀ ਨੈਕਸਟ ਵੀਡੀਓ 'ਚ ਤੁਹਾਡੇ ਨਾਲ ਮੁਲਾਕਾਤ ਹੋਏਗੀ ਅੱਲਾਹ ਹਾਫਿਜ਼ ਫੀ ਅਮਾਨ ਅੱਲਾਹ